गया जे एक महीना रह गया जे एक महीना गिनती का एक महीना इन्हों का बनता वेखो की एक महीना गिनती का रह गया जे और गिनती के कुछ चुनिंदा दिन रह गए जे उस तो बाद तो हड्डी सरकार आनी आ और तुसी सारे भरावान ने राज करना राज करना और वीर मेरे हो एक गल मैं करनी चाहना कि तकड़े हो जाओ कैम हो जाओ कमर कसे कर लो फिर तो मैदान भगत लगा जी और भरा मेरे हो इतने 2017 दे विच कांग्रेस की सरकार बनी और इतों का जिहड़ा हलका विधायक आ जिहड़ा सुखपाल भुल्लर वा इस कौली चट नूं जे MLA बनाया वर्करां ने बनाया सी लोगों ने बनाया कई अजिहे कांग्रेसी वर्कर जिन्हां ने इहदी इलैक्शन नूं आप दी इलैक्शन समझ के लड़ाई इहदी इलैक्शन नूं आप दी इलैक्शन समझ के और इहदे नाल नाल जे किसे दी हैसियत सी नहीं हैसियत होनी हुण वर्कर ने सारा कुछ करना होंदा जे 14 साल इन्हां दी सरकार नहीं रही जे 14 साल इन्हां दी कोई किसे तरह कोई नहीं रहा ते मगर एक कांग्रेसी वर्कर ही जिहड़ा इन्हां दे परिवार मगर खलोता रहा ते जदों बन गया MLA जदों ही सुखपाल MLA बन गया ते बाद किसे दी बात नहीं पुछी बाद इन्ना करके च विचरे इत्थे भरा मेरे चंगे भले कांग्रेसी परिवार वो कट्टर कांग्रेसी परिवार वो चिट्टिया दस्तारा वाले वो टकसाली कांग्रेसी ने गुठे ला ला के ते अगे आ दलाल अगे कर दिते चंगे भले परिवार जेड़े पीढ़ी दर पीढ़ी इन्हां दे नाल जुड़े सी अज उन्हां दी सियासत इन्नी खत्म कर दिती जिन्नी आ तेने चुकी आ जिन्ना इन्हें रब बनाया वा जिन्नी गुंडागर्दी तुहाडे नाल होई सानू दसो किसे चीज की भोलिया वीर मेरे हो एक गल मैं दसनी चाहना वा और इको वारी तुहाडे नाल गल करांगे 100 हाथ रस्सा सिरे ते गंढ ना इस गल का तुसीं मनो भला लो कि सानू इस चीज का भला कोई भी रता भर भी भला पता नहीं है 100% कली कली गल एक ते लिखी आ अज पेंशन दे घपले जे होए जे इत्थे पंचायती बोलियां दी पंचायती पहलियां दी जे बोलियां लगियां ओहदे पैसे कौन लैंदा रिहा इही सुखपाल भुल्लर आ सत्कारयोग पिता जी ने सरदार विरसा सिंह जी मलटोहा ने बड़ी जद्दोजहद दे नाल इत्थे SDM ऑफिस लैंदा सी चंगे भले SDM ऑफिस दी चंगे भले SDM ऑफिस दी डंड ला के रखती सिर्फ अपने निजी स्वार्थ तक और भरा मेरे हो इत्थे इसे तरह ही सत्कारयोग पिता जी ने इत्थे इंजीनियरिंग कॉलेज खोलिया सी पॉलीटेक्निकल कॉलेज दे विच ते ओह वी अज खत्म हो गया अज सारा कुछ खत्म दे तदाद ते इन्नी लुट इन्नी कसुट ना ये गल्लां करता सी दसो इहदे बंदे इहदे सरपंच नहीं जाम नामजद होए जिहड़े इत्थे लोगों नूं नजायज़ शराब दे घपले करदे रहे आ ते आ सारा कुछ किन्नू हिस्सा जांदा रहा वा लोकी जाणदे ने चंगी तरह जाणदे और भरा मेरे हो जो कुछ इन्हें कर छड्या वा साढ़े अकाली दल दे वर्करां दे नाल इन्हें जो कीता वा 307 दे परचे 22 नेम इन्हें अकाली वर्कर 22 नेम 307 90 नेम इन्हें 307 दे परचे दे विच पाए 302 वर्गे परचे 376 वर्गे घनौने परचे इन्हें साढ़े वर्करां दे कीते आ सरदार अमरजीत सिंह जी पौवंड मेरे पिता समान ने इन्हां दे नाल की कीता वा ਸਾਡੇ ਵਰਕਰਾਂ ਦੀਆਂ ਹਵੇਲੀਆਂ ਢਾਈਆਂ ਸ਼ਰੇਆਮ ਗੋਲੀਆਂ ਤੱਕ ਮਾਰੀਆਂ ਗਈਆਂ ਕੀ ਕੁਛ ਇਹਨੇ ਗਲਤ ਨਹੀਂ ਕੀਤਾ ਤੇ ਅਜੇ ਵੀ ਕਹਿੰਦਾ ਹੈ ਐਨੀ ਦੀ ਬਦਲੇ ਨਹੀਂ ਲੈ ਸਕੇ ਮੈਂ ਇਹਨੂੰ ਕਹਿਣਾ ਚਾਹੁੰਦਾ ਸੁਖਪਾਲ ਭੁੱਲਰਾ ਤਕੜਾ ਹੋ ਜਾ ਤਕੜਾ ਪੁੱਤ ਐਲਕੀ ਪਤਾ ਚੱਲੂ ਪੈਣ ਦੇ ਇੱਕ ਵਾਰੀ ਹੱਥ ਪੈਣ ਦੇ ਇੱਕ ਵਾਰੀ ਸਿੰਘਾਂ ਨੂੰ ਸਮਾਂ ਆਉਣ ਦੇ ਬੰਦੇ ਦਾ ਪੁੱਤ ਬਣਾ ਕੇ ਇਕੱਲੀ ਇਕੱਲੀ ਗੱਲ ਦਾ ਹਿਸਾਬ ਲਵਾਂਗੇ ਔਰ ਅਜਿਹੀ ਹਾਲਤ ਕਰਾਂਗੇ परमात्मा एक ही ताकत बख्शे परमात्मा सुख बख्शे अजे ही हालत करांगे आन वाली 7 पीढ़ियां इहदियां एक ही याद रखनी है कि एक ही ने वाह पाया है साढ़े तलवंडी बोध सिंह वाले सरपंच सी सरदार सुखचैन सिंह कितने ने सामने आ साडा साबका सरपंच है जी इन्हां दे उत्ते इन्हां दे बच्चे उत्ते इन्हां दे घरदे उत्ते कोई अजिहा बंदा नहीं करदा छड्या जिहदे उत्ते नजायज़ परचा नहीं कीता होवे जदों आपां इलैक्शन दे विच आउंदे आ
ਤੇ ਅਸੀਂ ਗੱਲ ਕਰੀ ਦੀ ਡਿਵੈਲਪਮੈਂਟ ਦੀ, ਅਸੀਂ ਇਹ ਦੱਸੀਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਰਨਾ ਵਾ, ਤੇ ਆਪਣੇ ਕਰਤੂਤਾਂ ਤੋਂ ਇਹ ਬਾਜ਼ ਨਹੀਂ ਆਉਂਦਾ ਤੇ ਅਜੇ ਵੀ ਕਹਿੰਦਾ ਵਾ ਅਸੀਂ ਬਦਲੇ ਨਹੀਂ ਲਏ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸੁਖਪਾਲ ਭੁੱਲਰਾ, ਆ ਸਰਦਾਰ ਵਿਰਸਾ ਸਿੰਘ ਮਲਟੋਆ ਇੱਥੇ ਬੈਠਾ ਹੈ, 9 ਪਰਚੇ ਪਾਏ ਨੇ ਸਰਦਾਰ ਵਿਰਸਾ ਸਿੰਘ ਮਲਟੋਆ ਤੇ ਤੇਰੀ ਸਰਕਾਰ ਦੇ ਚੜ੍ਹਦੀ ਕਲਾ ਦੇ ਵਿੱਚ ਹੀ, ਵਰਕਰ ਸਾਡੇ ਚੜ੍ਹਦੀ ਕਲਾ ਦੇ ਵਿੱਚ ਆ, ਤੇ ਕੋਈ ਕਿਸੇ ਕਿਸਮ ਦਾ ਕੋਈ ਭੁਲੇਖਾ ਨਾ ਰੱਖੀ। ਸੁਖਪਾਲ ਭੁੱਲਰਾ ਤੂੰ ਕਹਿੰਦਾ ਨਾ ਇੰਨੇ ਰੌਲਾ ਪਾਇਆ ਇਹਨੇ ਮੋਰ ਬਣਾ ਦੂੰ, ਤੇਰੇ ਤੋਂ ਤੇ ਮੋਰ ਨਹੀਂ ਬਣਿਆ ਸੁਖਪਾਲ ਭੁੱਲਰਾ, ਟਾਈਮ ਆਉਂਦੇ ਤੈਨੂੰ ਇੱਕ ਵਾਰੀ ਘੋੜੀ ਕਰਨਗੇ ਲੋਕ ਤੂੰ ਕਿਸੇ ਤਰ੍ਹਾਂ। ਯਾਰ ਅੱਜ ਕਿਹੜੇ ਬੰਦੇ ਨੂੰ ਸਾਡੀ ਰਾਜਨੀਤੀ ਚੱਲੇਗੀ ਯਾਰ, ਇੱਥੇ ਇੰਨਾ ਜ਼ਿਆਦਾ ਫਿੱਕ ਕਿਸੇ ਦੇ ਮੋਢੇ ਤੇ ਚਲਾਉਣੀਆਂ ਬੜੀਆਂ ਸੌਖੀਆਂ ਨੇ ਸੁਖਪਾਲ ਭੁੱਲਰਾ, ਆਪ ਤੂੰ ਜਿੰਨੇ ਜੋਗਾ ਹੈਗਾ ਵਾ ਟੋਪਿਆ ਜਾ ਪਾ ਕੇ ਟੋਪੀ ਆਪ ਫਿਰ ਤੂੰ ਚੰਡੀਗੜ੍ਹ ਨੂੰ ਭੱਜ ਜਾਣਾ ਨਾ, ਇੱਥੇ ਰਹੀ ਇੱਥੇ ਰਹੀ। ਸਰਦਾਰ ਵਿਰਸਾ ਸਿੰਘ ਮਲਟੋਆ ਅੱਜ ਤੱਕ ਤੇ ਤੇਰੇ ਨਾਲ ਰੱਖਦੇ ਰਹੇ ਭਲੀ ਮਾਨ ਸੀ, ਤੇ ਇੱਕ ਇੱਕ ਛਿੱਤਰ ਦਾ ਵਾਰ ਤੇਰੇ ਤੋਂ ਜਿਹੜਾ ਨਹੀਂ ਜਾਣਾ, ਇੱਕ ਛਿੱਤਰ ਦਾ ਵਾਰ। ਬੰਦੇ ਲਈ ਸਭ ਤੋਂ ਵੱਡਾ ਮਾਣ ਹੁੰਦਾ ਵਾ ਉਹਦਾ ਪਰਿਵਾਰ, ਜੇ ਪਰਦੇ ਤੋਂ ਤੂੰ ਚੱਲਣਾ ਸਿੱਖਿਆ ਤੂੰ ਉਸ ਆਪਦੇ ਵੱਡੇ ਭਰਾ ਨੂੰ ਤੂੰ ਗੁੱਠੇ ਲਾਇਆ, ਜੇ ਗੱਲ ਝੂਠੀ ਆ ਤੂੰ ਚੜ੍ਹ ਗੁਰਦੁਆਰੇ ਲੈ ਆਪਦੇ ਬੱਚੇ ਚੜ੍ਹ ਗੁਰਦੁਆਰੇ ਤੇ ਜਾ ਕੇ ਕਹਿ ਕਿ ਇਹ ਗੱਲ ਝੂਠੀ ਆ। ਤੂੰ ਜਿੱਥੇ ਕਿਤੇ ਸਰਦਾਰ ਅਨੂਪ ਸਿੰਘ ਭੁੱਲਰ ਦਾਅਵੇਦਾਰੀ ਰੱਖਦਾ ਰਿਹਾ ਵਾ ਤੂੰ ਉੱਥੇ ਉੱਥੇ ਮੁਖਾਲਫਤ ਨਹੀਂ ਕਰਦਾ ਰਿਹਾ, ਤੂੰ ਫੜ ਕੇ ਜੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚੋਂ ਕਰਦਾ ਰਿਹਾ ਤੂੰ ਨਹੀਂ ਕਿਤੇ ਮੁਖਾਲਫਤ ਕੀਤੀ। ਜਿਹੜਾ ਭਰਾ ਉਹ ਆਪਦੇ ਪਰਿਵਾਰ ਦਾ ਨਹੀਂ ਹੋਇਆ ਉਹ ਕਿਸੇ ਦਾ ਨਹੀਂ ਹੋ ਸਕਦਾ। ਔਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵਾ, ਹੁਣ ਇਹਨੇ ਬੜਾ ਚਤਰਾ ਬਣਨਾ ਚਤਰਾ, ਤੇ ਚਤਰਾ ਬਣਨਾ ਕਿੱਦਾਂ ਵਾ, ਪਿਛਲੇ 4.5 ਸਾਲ ਤੁਹਾਡੀ ਬਾਤ ਨਹੀਂ ਪੁੱਛੀ। ਔਰ ਇੱਥੋਂ ਤੱਕ ਮੈਂ ਦੱਸਣਾ ਚਾਹੁੰਦਾ ਭਰਾ ਮੇਰਿਓ, ਜੇ ਕੋਈ ਕਾਂਗਰਸੀ ਵਰਕਰ ਕੱਟੜ ਕਾਂਗਰਸੀ ਵਰਕਰ ਵੀ ਆ, ਜੇ ਉਹਨਾਂ ਦੇ ਘਰ ਮਰਗ ਵੀ ਹੁੰਦੀ ਰਹੀ ਆ, ਅਸੀਂ ਕਿਉਂਕਿ ਆਪਣੇ ਹਲਕੇ ਨੂੰ ਪਰਿਵਾਰ ਮੰਨਿਆ ਵਾ ਤੇ ਅਸੀਂ ਉਹਨਾਂ ਦੇ ਜਾ ਕੇ ਅਫਸੋਸ ਕਰਦੇ ਰਹੇ, ਕੋਈ ਗੱਲ ਅੱਜ ਤੁਹਾਨੂੰ ਸੱਥਾਂ ਦੇ ਵਿੱਚ ਨਜ਼ਰ ਆਊਗਾ, ਅੱਜ ਉਹੀ ਸੁਖਪਾਲ ਭੁੱਲਰ ਭੋਗਾਂ ਦੇ ਵਿੱਚ ਨਜ਼ਰ ਆਊਗਾ। ਤੇ ਇਹਨੂੰ ਪੁੱਛਣਾ ਚਾਹੁੰਦਾ ਵਾ ਕਿ ਸੁਖਪਾਲ ਭੁੱਲਰਾ ਪਿਛਲੇ 4.5 ਸਾਲ ਤੂੰ ਕਿੱਥੇ ਰਿਹਾ ਵਾ, ਅੱਜ ਉਹੀ ਵਿਆਹਾਂ ਸ਼ਾਦੀਆਂ ਦੇ ਵਿੱਚ ਨਜ਼ਰ ਆਊਗਾ, ਤੇ ਜਿਹੜਾ ਬੰਦੇ ਨੂੰ ਬੰਦਾ ਨਹੀਂ ਗਿਣਦਾ ਅੱਜ ਉਹ ਕਹੂਗਾ ਕਿ ਅਸੀਂ ਤੁਹਾਡੇ ਕੰਮ ਹੀ ਕਰਾਵਾਂਗੇ। ਹੁਣ ਤੇ 1 ਮਹੀਨਾ ਰਹਿ ਗਿਆ ਭਰਾ ਮੇਰਿਓ, ਹੁਣ ਤੇ ਇਹਨੇ ਕੰਮ ਵੀ ਕਰਾਉਣੇ ਆ, ਤੇ ਇੱਥੇ ਮੈਂ ਮਾਈਕ ਤੇ ਬੋਲ ਵੀ ਨਹੀਂ ਸਕਦੇ, ਨਹੀਂ ਹੁਣ ਬੜਾ ਕੁਛ ਕਰਨ ਤੱਕ ਜਾਣਾ ਵਾ, ਹੁਣ ਤੇ ਇੱਕ ਤੇ ਇੰਨਾ ਇਹਨੇ ਪੈਸੇ ਦੇਣ ਤੱਕ ਵੀ ਜਾਣਾ, ਹੋਰ ਪਤਾ ਨਹੀਂ ਕੀ ਕੁਛ ਦੇਣ ਤੱਕ ਜਾਣਾ, ਮੈਂ ਮਾਈਕ ਤੇ ਬੋਲ ਨਹੀਂ ਸਕਦਾ। ਭਰਾ ਮੇਰਿਓ ਤਕੜੇ ਹੋ ਜਾਓ, ਵੀਰ ਮੇਰਿਓ ਕਿਸੇ ਚੀਜ਼ ਦਾ ਤੁਸੀਂ ਫਿਕਰ ਨਾ ਕਰੋ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ, ਮਾਂ ਬਾਪ ਦਾ ਮੈਂ ਇਕਲੌਤਾ ਬੇਟਾ ਵਾਂ, ਮੇਰਾ ਕੋਈ ਸਗਾ ਭਰਾ ਨਹੀਂ, ਪਰ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਅਕਾਲ ਪੁਰਖ ਵਾਹਿਗੁਰੂ ਨੇ ਤੁਹਾਡੇ ਰੂਪੀ ਮੈਨੂੰ ਭਰਾ ਦਿੱਤੇ ਆ, ਤੁਹਾਡੇ ਰੂਪੀ ਮੈਨੂੰ ਮੇਰੇ ਵੱਡੇ ਵੀਰ ਦਿੱਤੇ ਆ, ਮੇਰੇ ਛੋਟੇ ਭਰਾ ਦਿੱਤੇ, ਮੇਰੇ ਬਜ਼ੁਰਗ ਦਿੱਤੇ ਆ। ਮੇਰੇ ਵਰਗੇ ਨੂੰ ਮਾਈਕ ਤੇ ਬੋਲਣਾ ਨਹੀਂ ਸੀ ਆਉਂਦਾ ਹੁੰਦਾ, ਆਹ ਸਾਡੇ ਬਜ਼ੁਰਗ ਨੇ ਛੋਟੀ ਉਮਰੋਂ ਉਂਗਲ ਫੜ ਕੇ ਇਹਨਾਂ ਤੋਂ ਹਲਕੇ ਚ ਵਿਚਰਨਾ ਸ਼ੁਰੂ ਕੀਤਾ, ਇਹਨਾਂ ਨੇ ਹੌਸਲਾ ਅਫਜ਼ਾਈ ਕੀਤੀ, ਅੱਜ ਮਾਈਕ ਤੇ ਬੋਲਣ ਜੋਗੇ ਹੋ ਗਏ ਆ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਕਿਸੇ ਨੇ ਆ ਅੱਜ ਕੱਲ੍ਹ ਹੋਰ ਬੜੀਆਂ ਗੱਲਾਂ ਨੇ, ਕਿਸੇ ਨੇ ਕੁਛ ਨਹੀਂ ਕੀਤਾ ਪਿਛਲੇ 4.5 ਸਾਲ, ਇਹਨੇ ਕੁਛ ਕੀਤਾ ਨੀ, ਕਿਸੇ ਦਾ ਡੱਕਾ ਭਰ ਕੇ ਦੂਰਾ ਨਹੀਂ ਕੀਤਾ, ਤੇ ਹੁਣ ਇਹਨੇ ਨਾ ਨਵੀਂ ਗੱਲ ਕਰਨੀ। ਇੱਕ ਗੱਲ ਦਾ ਹਿਸਾਬ ਲਾ ਲਿਆ, ਜੇ ਤੁਸੀਂ ਸਿਆਣੇ ਜੇ, ਇਹਨੇ ਇਹਨਾਂ ਨੂੰ ਪਿੰਡ ਪਿੰਡ ਜਾ ਕੇ ਨਾ ਨੀਂਹ ਪੱਥਰ ਰੱਖਣੇ, ਵੱਡਾ ਹਮਦਰਦੂ ਇਹਨੇ ਬਣਨਾ ਕਿ ਮੈਂ ਬੜਾ ਵਿਕਾਸ ਕਰਾਂਗਾ। ਭਰਾ ਮੇਰਿਓ ਇਕੱਲੇ ਨੀਂਹ ਪੱਥਰ ਜੇ, ਹੋਰ ਵਿੱਚ ਇਹ ਕੁਛ ਨਹੀਂ ਜੇ। ਇੱਕ ਦੇਖੋ ਸਪਸ਼ਟ ਤੌਰ ਤੇ ਗੱਲ ਵਾ, ਕੇਵਲ ਤੇ ਕੇਵਲ ਗੰਦੀ ਰਾਜਨੀਤੀ, ਬਦਲਾਖੋਰੀ ਦੀ ਰਾਜਨੀਤੀ ਇਹ ਕਰਦਾ ਵਾ। ਮੈਂ ਇੱਥੇ ਪ੍ਰੈਸ ਦੇ ਮਾਧਿਅਮ ਰਾਹੀਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵਾਂ, ਕੱਲੀ ਕੱਲੀ ਗੱਲ ਦਾ ਹਿਸਾਬ ਲਵਾਂਗੇ ਸੁਖਪਾਲ ਭੁੱਲਰ ਤੋਂ। ਸਾਰੇ ਇੱਕ ਦੂਜੇ ਦੇ ਨਾਲ ਭਾਈਚਾਰਕ ਸਾਂਝ ਬਣਾ ਕੇ ਰੱਖੋ, ਅੱਜ ਤੁਹਾਡੇ ਆਸ਼ੀਰਵਾਦ ਸਦਕਾ, ਤੁਹਾਡੇ ਪਿਆਰ ਸਦਕਾ ਮੈਂ ਦੱਸਣਾ ਚਾਹੁੰਦਾ ਵਾਂ ਵੀਰ ਮੇਰਿਓ, ਅੱਜ ਅਜਿਹੀ ਸਥਿਤੀ ਬਣੀ ਪਈ ਆ ਕਿ ਲੋਕੀ ਕਹਿੰਦੇ ਬਿਟੂਆ ਸਾਹਿਬ ਨੂੰ, ਸਾਨੂੰ ਕਹਿੰਦੇ ਆ ਕਿ ਚੋਣ ਜਾਬਤਾ ਲੱਗਣ ਦਿਓ, ਚੋਣ ਜਾਬਤਾ ਲੱਗਣ ਦਿਓ, ਜਿਹੜੇ ਇਹਦੇ ਗੱਡੀਆਂ ਦੇ ਵਿੱਚ ਵੀ ਬਹਿੰਦੇ ਆ ਅੱਜ ਆ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣਗੇ, ਮੇਰੇ ਤੋਂ ਪੱਕਾ ਤੁਸੀਂ ਲਗਾ ਦਿਓ। ਲੋਕੀ ਅੱਕੇ ਇੰਨੇ ਜ਼ਿਆਦਾ ਪਏ ਆ, ਹੁਣ ਆਪੋਜੀਸ਼ਨ ਕਿਸੇ ਨੇ ਹੰਢਾਈ ਹੋਵੇ, ਕਿਸੇ ਨੇ ਦੂਜੀ ਸਰਕਾਰ ਵੇਖੀ ਹੋਵੇ ਤੁਹਾਡੇ ਨਾਲ, ਜਦੋਂ ਕਿਸੇ ਤਰ੍ਹਾਂ ਦੇ ਤੁਸੀਂ ਤਾਂ ਚੜ੍ਹਾ ਵੇਖਦੇ ਜੇ, ਤੇ ਬੰਦੇ ਨੂੰ ਖੁਦ ਅਕਲ ਆ ਜਾਂਦੀ ਆ। ਬੰਦੇ ਇੱਕ ਬੰਦੇ ਦੀ ਪਰਖ ਹੋਣੀ ਚਾਹੀਦੀ ਆ, ਇਹਨੂੰ ਬੰਦੇ ਇੱਕ ਬੰਦੇ ਦੀ ਪਰਖ ਨਹੀਂ, ਪਰਖ ਕਿਹਦੀ ਆ, ਆਹ ਆਸਮਾਨ ਲਿਆਇਆ
ਆਸਣਾ ਦੇ ਕਿੱਥੇ ਆ ਜੀ? ਆ ਸਾਹਮਣੇ ਪਰਖ ਕੀਦੀ ਆ? ਬਿੱਟੂ ਆਸਣ ਦੀ ਪਰਖ ਕੀਦੀ ਆ? ਸੁੱਖੇ ਲੋਕੇਸ਼ਨ ਮਹਿਮੂਦਪੁਰੀਏ ਦੀ। ਤੇ ਪਰਖ ਕੀਦੀ? ਇਹੋ ਜਿਹੜੇ ਇਹਦੇ ਕਮਾਊ ਪੁੱਤ ਬਣੇ ਆ, ਚੰਗੇ ਭਲੇ ਕਾਂਗਰਸੀ ਵਰਕਰ ਜਿਹੜੇ ਇੰਨੇ ਚਿਰ ਤੋਂ ਜਿਹੜੇ ਇਹਦੇ ਨਾਲ ਜੁੜ ਕੇ ਇਹਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਆਪ ਆਪਣੇ ਕੋਲੋਂ ਖਰਚੇ ਕਰਦੇ ਰਹੇ, ਅੱਜ ਉਹ ਇੰਨੀ ਗੁੱਡੀ ਲਾਈ ਪਈ। ਕਿਉਂ? ਕਿਉਂਕਿ ਲੋਕਾਂ ਦਾ ਪਤਾ ਹੀ ਨਹੀਂ, ਕਦੇ ਹੀ ਵਿਚਰਿਆ ਹੋਏਗਾ ਤਾਂ ਹੀ ਪਤਾ ਹੋਵੇ ਨਾ। ਤੇ ਹੁਣ ਕੀ ਕਹਿੰਦਾ ਇਹ ਜੀ, ਅਸੀਂ ਆਪਣਾ ਹਿਸਾਬ ਕਿਤਾਬ ਪੂਰਾ ਨਹੀਂ ਕੀਤਾ। ਦੱਸੋ ਕੋਈ ਡਿਵੈਲਪਮੈਂਟ ਦੀ ਬੰਦਾ ਗੱਲ ਕਰੇਗਾ? ਇੱਕ ਗੱਲ ਕਹਿਣੀ ਚਾਹੁੰਦਾ ਸੁਖਪਾਲ ਭੁੱਲਰਾ, ਲੋਕਾਂ ਨੂੰ ਤੇਰਾ ਪਤਾ ਚੱਲ ਗਿਆ ਵਾ। ਇੱਕ ਤੇ ਹੁੰਦੀ ਹੈ ਕੁੱਤੇ ਦੀ ਪੂਛ, ਤੂੰ ਕੁੱਤੇ ਦਾ ਕੀ? ਮੈਂ ਸ਼ਰਿਆਮ ਇੱਥੇ ਮਾਈਕ ਤੇ ਬੋਲ ਨਹੀਂ ਸਕਦਾ, ਫਿਰ ਕਹਿਣਾ ਕਿ ਗਲਤ ਬੋਲਦੇ ਆ। ਬਸ ਇੱਕ ਗੱਲ ਸਪਸ਼ਟ ਤੌਰ ਤੇ ਹਿਸਾਬ ਲਾ ਲਓ ਵੀਰ ਮੇਰੇ, ਉਹ ਆ ਚੱਲੀ ਜੇ ਤੁਹਾਡੀ ਸਰਕਾਰ, ਆ ਚੱਲੀ ਜੇ ਤੁਹਾਡੀ ਸਰਕਾਰ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਰਕਾਰ। ਅੱਜ ਬੜੀਆਂ ਗੱਲਾਂ ਕਰਦੇ ਨੇ ਕਿ ਇਹ ਸਰਕਾਰ ਨਹੀਂ ਆਉਣੀ, ਤੁਸੀਂ ਮੈਨੂੰ ਦੱਸੋ ਕਿਹੜੀ ਸੀਟ ਨਹੀਂ ਨਿਕਲਦੀ? ਆ ਮਾਝੇ ਦਾ ਮੈਂ ਤੁਹਾਨੂੰ ਉਦਾਹਰਨ ਦਿੰਦਾ ਵਾ, ਤੁਹਾਡਾ ਆਪਣਾ ਹਲਕਾ ਇਹੀ ਆ ਤੇ ਸੁਖਪਾਲ ਭੁੱਲਰ ਤੋਂ ਅਸੀਂ ਜਿੱਤਣਾ ਜਿੱਤੇ ਇਹਨੂੰ ਹਰਾਉਣਾ। ਔਰ ਇਸੇ ਤਰ੍ਹਾਂ ਕੋਈ ਲਾਗਲਾ ਹਲਕਾ ਵੇਖ ਲਓ, ਆ ਤਰਨਤਾਰਨ ਹਲਕਾ ਵੇਖ ਲਓ, ਉੱਥੋਂ ਤਾਂ ਕਾਂਗਰਸ ਉਮੀਦਵਾਰੀ ਭੱਜ ਗਿਆ ਵਾ, ਸਰਦਾਰ ਹਰਮੀਤ ਸਿੰਘ ਸੰਧੂ ਜਿੱਤਣਗੇ। ਆ ਖਡੂਰ ਸਾਹਿਬ ਇੱਕ ਵਾਰੀ ਕੈਂਡੀਡੇਟ ਦਾ ਨਾਮ ਅਨਾਊਂਸ ਹੋਣ ਦਿਓ, ਸਿੱਕੀ ਦੀ ਟਿੱਕੀ ਵੇਖੋ ਕਿੱਦਾਂ ਬਣਦੀ। ਕੋਈ ਵੀ ਹਲਕਾ, ਮਜੀਠਾ ਹਲਕਾ, ਅਜਨਾਲਾ ਹਲਕਾ, ਰਾਜਾ ਸਾਂਸੀ ਹਲਕਾ, ਪੱਟੀ ਹਲਕਾ, ਜੰਡਿਆਲਾ ਹਲਕਾ, ਬਾਬਾ ਬਕਾਲਾ, ਸ਼੍ਰੋਮਣੀ ਅਕਾਲੀ ਦਲ ਦੇ ਬੋਲ ਬਾਰੇ ਮੈਂ ਤੁਹਾਨੂੰ ਮਾਝੇ ਦੀ ਖਬਰ ਦੇ ਰਿਹਾ। ਔਰ ਕਿਸੇ ਚੀਜ਼ ਦਾ ਪਰਵਾਹ ਨਹੀਂ ਜੇ ਕਰਨੀ ਸਰਕਾਰ ਤੁਹਾਡੀ, ਜੇ ਕਿਸੇ ਦੀ ਗੱਲਾਂ ਦੇ ਵਿੱਚ ਨਹੀਂ ਜੇ ਆਉਣਾ, ਗਿਣਤੀ ਦੇ ਕੁਛ ਵੀ ਨਹੀਂ ਰਹਿ ਗਏ। ਅਸੀਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਜਾ ਕੇ, ਪਹਿਲਾਂ ਵੀ ਅਸੀਂ ਤੁਹਾਡੇ ਦਰਮਿਆਨ ਹਮੇਸ਼ਾ ਹਾਜ਼ਰ ਰਹਿੰਦੇ ਹਾਂ, ਇਕੱਲੇ ਇਕੱਲੇ ਪਿੰਡ ਦੇ ਵਿੱਚ ਜਾ ਕੇ ਅਸੀਂ ਪ੍ਰੋਗਰਾਮ ਉਲੀਕਣੇ ਨੇ, ਪ੍ਰੋਗਰਾਮ ਰੱਖਣੇ ਨੇ। ਬਹੁਤ ਬਹੁਤ ਧੰਨਵਾਦ ਤੁਹਾਡੇ ਭਰਾਵਾਂ ਦਾ, ਸਾਨੂੰ ਤੁਹਾਡੇ ਭਰਾਵਾਂ ਦਾ ਆਸਰਾ ਵਾ, ਤੁਹਾਡੇ ਭਰਾਵਾਂ ਦੇ ਉੱਤੇ ਬਹੁਤ ਮਾਣ ਵਾ। ਦੇਖੋ ਅੱਜ ਵਿਧਾਨ ਸਭਾ ਹਲਕਾ ਖੇਮਕਰ ਦੇ ਵਿੱਚ ਜੋ ਯੂਥ ਦਾ ਪ੍ਰੋਗਰਾਮ ਰੱਖਿਆ ਗਿਆ ਸੀ, ਰਿਕਾਰਡ ਟੁੱਟ ਗਏ। ਔਰ ਤੁਸੀਂ ਇੱਥੇ ਦੇਖ ਸਕਦੇ ਜੇ ਲਾਮਿਸਾਲ ਜੋ ਇੱਥੇ ਇਕੱਠ ਹੋਇਆ ਵਾ, ਉਹਦੇ ਤੋਂ ਸਭ ਤੋਂ ਵਧੀਆ ਮੈਂ ਸਮਝਦਾ ਕਿ ਇਸ ਤੋਂ ਵੱਡਾ ਕੋਈ ਸ਼ੁਭ ਸੰਕੇਤ ਨਹੀਂ ਹੋ ਸਕਦਾ ਕਿ ਨੌਜਵਾਨਾਂ ਨੇ ਮਨ ਬਣਾ ਲਿਆ ਵਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਉਹ ਸਾਥ ਦੇਣਗੇ। ਅੱਜ ਤੁਸੀਂ ਦੇਖ ਸਕਦੇ ਜੇ ਕਿ ਇੱਥੇ ਪੈਲੇਸ ਦੇ ਵਿੱਚ ਜਿੰਨਾ ਅਸੀਂ ਪ੍ਰਬੰਧ ਕੀਤਾ ਸੀ ਉਸ ਤੋਂ ਦੁੱਗਣਾ ਜਿੱਥੇ ਸੰਗਤ ਅੰਦਰ ਸੀ ਇਸ ਤੋਂ ਦੁੱਗਣੀ ਬਾਹਰ ਸੀ। ਔਰ ਮੈਂ ਸਮਝਦਾ ਵਾਂ ਕਿ ਜੇ ਸਾਡੇ ਪਰਿਵਾਰ ਨੇ ਜਾਂ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਲੋਕਾਂ ਦਾ ਸਾਥ ਦਿੱਤਾ ਵਾ, ਅਤੇ ਇਸੇ ਕਰਕੇ ਅੱਜ ਲੋਕਾਂ ਨੂੰ ਪਤਾ ਚੱਲ ਗਿਆ ਵਾ। ਖਾਸ ਤੌਰ 'ਤੇ ਨੌਜਵਾਨਾਂ ਨੇ ਇੱਕ ਨਾਪਤੋਲ ਕਰਕੇ ਵੇਖ ਲਿਆ ਵਾ, ਇੱਕ ਕੰਪੈਰੀਜ਼ਨ ਕਰਕੇ ਦੇਖ ਲਿਆ ਵਾ, ਔਰ ਨੌਜਵਾਨਾਂ ਨੇ ਮਨ ਬਣਾ ਲਿਆ ਵਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਉਹਨਾਂ ਨੇ ਬਣਾਉਣੀ। ਵਿਰੋਧੀ ਉਮੀਦਵਾਰ ਨੂੰ ਕਿੰਨੀ ਵੱਡੀ ਚੁਣੌਤੀ ਮੰਨਦੇ ਹੋ 2022 ਦੇ ਚੋਣਾਂ? ਪਰਮਾਤਮਾ ਸੁੱਖ ਰੱਖੇ ਜੀ, ਪਰਮਾਤਮਾ ਸੁੱਖ ਰੱਖੇ। ਜੇ ਸਾਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਡੀ ਲੀਡ ਅਕਾਲੀ ਦਲ ਨੂੰ ਮਿਲੂਗੀ, ਉਹਨਾਂ ਹਲਕਿਆਂ ਦੇ ਵਿੱਚੋਂ ਇਹ ਹਲਕਾ ਹੋਊਗਾ, ਕਿਉਂਕਿ ਉਸਦਾ ਸਭ ਤੋਂ ਵੱਡਾ ਮੁੱਖ ਕਾਰਨ ਇਹ ਵਾ ਜਿਹੜਾ ਇੱਥੋਂ ਦਾ ਹਲਕਾ ਵਿਧਾਇਕ ਸੁਖਪਾਲ ਭੁੱਲਰ ਵਾ, ਉਹਦੀ ਸਭ ਤੋਂ ਵੱਧ ਮੇਰੇ ਤੋਂ ਤੁਸੀਂ ਮਤਲਬ ਇੱਕ ਕੋਰੇ ਕਾਗਜ਼ 'ਤੇ ਤੁਸੀਂ ਲਿਖਾ ਲਓ, ਸਭ ਤੋਂ ਵੱਧ ਜੇ ਗੈਰ ਹਾਜ਼ਰੀ ਕਿਸੇ ਦੀ ਰਹੀ ਤਾਂ ਇਹਦੀ ਰਹੀ ਹੈ। ਅਤੇ ਨਾ ਕੋਈ ਧੱਕਾ ਭੰਨ ਕੇ ਕੋਈ ਦੂਰਾ ਨਹੀਂ ਕੀਤਾ, ਕੋਈ ਡਿਵੈਲਪਮੈਂਟ ਕਾਰਜ ਨਹੀਂ ਕੀਤਾ ਲੋਕਾਂ ਦੇ ਦੁੱਖ ਸੁੱਖ ਇੰਨੇ ਭੁਲਾ ਲਈ, ਅਤੇ ਅਲਟੀਮੇਟਲੀ ਲੋਕਾਂ ਨੂੰ ਪਤਾ ਵਾ, ਲੋਕਾਂ ਨੇ ਵੇਖ ਲਿਆ ਵਾ, ਔਰ ਚੰਗੇ ਭਲੇ ਪਰਮਾਤਮਾ ਦੀ ਕਿਰਪਾ ਸਦਕਾ, ਪਰਮਾਤਮਾ ਤੋਂ ਡਰ ਕੇ ਮੈਂ ਕਹਿੰਦਾ ਵਾਂ, ਚੰਗੇ ਭੱਲੇ ਕਾਂਗਰਸੀ ਵਰਕਰ ਜਿਹੜੇ ਇਹਦੇ ਨਾਲ ਇਹਦੇ ਗੱਡੀਆਂ 'ਤੇ ਵੀ ਚੜੀ ਫਿਰਦੇ ਆ, ਉਹ ਅੱਜ ਸਾਡੇ ਨਾਲ ਆਉਣਗੇ। ਇੱਕ ਵਾਰੀ ਚੋਣ ਜ਼ਾਬਤਾ ਲੱਗਣ ਦੋ। ਮੈਂ ਕਿਹਾ ਜੀ ਜੇ ਕੋਈ ਇੱਕੋ ਇਤਾਨ ਆ, ਸ਼ਾਇਦ ਤੁਸੀਂ ਆਪ ਐਜ਼ ਐਨ ਐਗਜ਼ਾਮਪਲ ਦੇਖਿਆ ਹੋਣਾ ਵਾ, ਮੇਰੇ ਫਾਦਰ ਸਾਹਿਬ ਨੇ ਵੀ ਤੁਹਾਨੂੰ ਜ਼ਿਕਰ ਕੀਤਾ ਵਾ। ਰੀਸੈਂਟਲੀ ਜਦੋਂ ਨਗਰ ਪੰਚਾਇਤ ਦੀਆਂ ਇਲੈਕਸ਼ਨ ਹੋਈਆਂ ਭਿੱਖੀਵਿੰਡ ਵਿਖੇ, ਉੱਥੇ ਬਾਏ ਨੇਮ 90 ਜਿਹੜੇ ਅਕਾਲੀ ਵਰਕਰ ਵਾ ਉਹਨਾਂ ਦੇ ਉੱਤੇ 307 ਦਾ ਪਰਚਾ ਕੀਤਾ ਗਿਆ, ਔਰ 307 ਦਾ ਪਰਚਾ ਅਟੈਂਪਟ ਟੂ ਮਰਡਰ ਦਾ ਪਰਚਾ ਕੀਤਾ ਗਿਆ। ਉਹ ਵਿਅਕਤੀ ਜਿਨ੍ਹਾਂ ਨੇ ਕਦੀ ਕਿਸੇ ਨੂੰ ਤੂੰ ਕਰਕੇ ਨਹੀਂ ਬੋਲਿਆ ਹੋਊਗਾ, ਸਾਡੇ ਆ ਕਈ ਮੈਂ ਤੁਹਾਨੂੰ ਉਦਾਹਰਨ ਦੇ ਤੌਰ 'ਤੇ ਦੱਸ ਸਕਦਾ, ਸਾਡੇ ਆ ਭਿੱਖੀਵਿੰਡ ਵਾਲੇ ਖਲੋਤੇ ਆ, ਮਨਜੀਤ ਸਿੰਘ ਬੋਰਾਂ ਵਾਲੇ, ਰਿੰਕੂ ਧਵਨਜੀ, ਜਿਨ੍ਹਾਂ ਨੇ ਕਦੀ ਕਿਸੇ ਨੂੰ ਤੂੰ ਕਰਕੇ ਨਹੀਂ ਬੋਲਿਆ, ਉਹਨਾਂ ਨੂੰ 307 ਦੇ ਵਿੱਚ ਪਾਇਆ, 376 ਵਰਗੇ ਘਿਨੌਨੇ ਜਿਹੜੇ ਪਰਚੇ ਉਹ ਕਰਵਾਏ ਗਏ। ਔਰ ਅਲਟੀਮੇਟਲੀ ਦੇਖੋ, ਅੱਤ ਤੇ ਖੁਦਾ ਦਾ ਵੈਰ ਹੁੰਦਾ ਵਾ, ਅਤੇ ਅੱਤ ਦਾ ਅੰਤ ਵੀ ਛੇਤੀ ਹੁੰਦਾ ਵਾ, ਇਹਨਾਂ ਦਾ ਅੰਤ ਆਉਣ ਵਾਲਾ। ਨਹੀਂ ਬਸ ਇਹੀ ਕਹਿਣਾ ਚਾਹੁੰਦਾ ਵਾ ਕਿ ਅਲਟੀਮੇਟਲੀ ਹੁਣ ਹਿਸਾਬ ਲੈਣ ਦਾ ਸਮਾਂ ਆ ਗਿਆ ਵਾ, ਥੋੜ੍ਹੇ ਟਾਈਮ ਦੇ ਵਿੱਚ ਜਿਹੜਾ ਚੋਣ ਜ਼ਾਬਤਾ ਉਹ ਲੱਗ ਜਾਣਾ ਵਾ। ਔਰ ਨੌਜਵਾਨਾਂ ਨੂੰ ਮੈਂ ਵਿਸ਼ੇਸ਼ ਤੌਰ 'ਤੇ ਕਹਿਣਾ ਚਾਹੁੰਦਾ ਕਿ ਵੀਰ ਮੇਰੇ ਤਕੜੇ ਹੋ ਜਾਓ, ਅੱਜ ਜਿਹੜੀ ਤੁਸੀਂ ਰੈਲੀ ਔਰ ਐਡਾ ਵੱਡਾ ਇਕੱਠ ਤੁਸੀਂ ਕੀਤਾ ਵਾ,
ਜਿਹੜੇ ਸਾਡੇ ਵਿਰੋਧੀ ਉਹਨਾਂ ਦੀ ਤੁਸੀਂ ਨੀਂਹ ਦੇ ਕਰੀ ਡਾ ਦੋਗੇ। ਇਸੇ ਤਰ੍ਹਾਂ ਆਪਣਾ ਸਾਥ ਬਣਾਈ ਰੱਖਿਆ ਜੇ ਇਸੇ ਸਾਥ ਦੀ ਲੋੜ ਵਾ, ਕੋਈ ਵੀ ਜੇ ਲੀਡਰ ਵਾ, ਜੇ ਕੋਈ ਹਲਕੇ ਦੀ ਕਮਾਂਡ ਵੀ ਕਰ ਰਿਹਾ ਵਾ, ਕੇਵਲ ਆਪਣੇ ਵਰਕਰਾਂ ਦੇ ਸਿਰ ਦੇ ਉੱਤੇ ਹੈ। ਸਾਨੂੰ ਆਪਣੇ ਵਰਕਰਾਂ ਦੇ ਉੱਤੇ ਪੂਰਨ ਤੌਰ 'ਤੇ ਮਾਣ ਵਾ। ਜਿੱਥੇ ਪਿਤਾ ਜੀ ਹੋਣੀ ਨੇ ਉੱਥੇ ਚਲੋ ਮੈਂ ਛੋਟੀ ਉਮਰ ਤੋਂ ਲੈ ਕੇ ਹੁਣ ਤੱਕ ਹਰ ਰੋਜ਼ ਸਾਡਾ ਪਰਿਵਾਰ ਇੱਥੇ ਲੋਕਾਂ ਦੇ ਵਿੱਚ ਰਹਿੰਦਾ ਵਾ, ਲੋਕਾਂ ਦੀ ਸੇਵਾ ਕਰਦਾ ਵਾ ਔਰ ਲੋਕਾਂ 'ਚ ਵਿਚਰਦਾ। ਥੈਂਕ ਯੂ।